ਅਮਰੀਕਾ ਨੇ ਜਿਹੜੀ ਉਹ ਜੰਗਬੰਦੀ ਕੀਤੀ ਸੀ ਉਹ ਤੋੜ ਦਿੱਤੀ ਆ। ਉਹ ਕਹਿੰਦੇ ਕੁਵੈਤ ਤੇ ਬਹਿਰੀਨ ਦੇ ਉੱਤੇ ਸਾਡੇ ਅੱਡਿਆਂ ਤੇ ਹਮਲੇ ਕੀਤੇ ਆ। ਹਾਂ ਤਾਂ ਅਮਰੀਕਨ ਬੇਸਿਸ ਤਕਰੀਬਨ ਖਾਲੀ ਹੈ। ਸੋ ਖਾਲੀ ਥਾਵਾਂ ਤੇ ਸ਼ੈਲ ਸਿੱਟੀ ਜਾਂਦੇ, ਖਾਲੀ ਥਾਵਾਂ ਤੇ ਉੱਤੇ ਮਿਸਲ ਸਿੱਟੀ ਜਾਂਦੇ ਆ। ਉੱਤੇ there's no soldiers there। 250th birthday ਸੀ ਅਮਰੀਕਾ ਦਾ July 4th ਜੀ। ਉੱਧਰ ਇਰਾਨੀਜ਼ ਨੇ ਕਹਿ ਤਾ ਲਓ ਜੀ ਸਾਡਾ ਹੁਣ ਖਮੇਨੀ ਸਾਹਿਬ ਦਾ ਹੁਣ ਫਿਊਨਰਲ ਅਸੀਂ ਕਰਨਾ। ਹੈਰਾਨੀ ਦੀ ਗੱਲ ਆ ਕਿ ਅਮਰੀਕਨਸ ਨੇ ਉੱਥੇ ਪੁੱਲ ਢਾਤੇ ਜਿਹੜੇ ਉੱਥੇ ਰਸਤੇ ਦੇ ਵਿੱਚ। ਸੋ ਜਿਹੜਾ ਫਿਊਨਰਲ ਪ੍ਰੋਸੈਸ਼ਨ ਤੁਰ ਕੇ ਜਾਣਾ ਸੀ ਜਾਂ ਜਿਹਨੂੰ ਲੈ ਕੇ ਜਾਣਾ ਸੀ ਖਮੇਨੀ ਦੀ ਲਾਸ਼ ਨੂੰ, ਜੇ ਬੰਦਾ ਤੁਸੀਂ ਦੂਰੋਂ ਦੇਖੋ there's no reason for America to be bombing those bridges। Actually ਕਹਿ ਸਕਦੇ ਕਿ it's a war crime, a crime against civilians। ਅੱਗੇ ਇਰਾਨ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼ ਕਰਦੇ ਸੀ ਪੋਲੀਟੀਕਲੀ। ਤੁਸੀਂ ਜਦੋਂ ਰੀਜਨਲ ਦੇਖੋ ਹੁਣ ਇਜ਼ਰਾਈਲ ਹੌਲੀ ਹੌਲੀ ਆਈਸੋਲੇਟ ਹੋ ਰਿਹਾ। ਤਾਂ ਨਾ ਇਰਾਨ ਬਰਦਾਸ਼ਤ ਕਰ ਸਕਦੇ ਸੀ ਤਾਂ ਨਾ ਇਜ਼ਰਾਈਲ ਬਰਦਾਸ਼ਤ ਕਰ ਸਕਦੇ। ਇਰਾਨ ਨੇ ਦਿਖਾਲਤਾ ਕਿ ਅਸੀਂ ਡਿਫੀਟ ਨਹੀਂ ਹੋਣਾ। ਆਮ ਲੋਕਾਂ ਨੂੰ ਪਤਾ ਕਿ ਇਜ਼ਰਾਈਲ ਨੇ ਵੀ ਨਹੀਂ ਡਿਫੀਟ ਹੋਣਾ। ਸਵੇਰ ਲਾਜ ਕੀ ਆ ਇਜ਼ਰਾਈਲ ਐਕਟਿਵਲੀ ਇਹਨਾਂ ਦੇ ਨਾਲ ਸੀ ਬੰਬ ਸਿੱਟਣ ਦੇ ਵਿੱਚ, ਜੰਗ ਕਰਨ ਦੇ ਵਿੱਚ। ਫਿਰ ਉਹ ਲਬਨਾਨ ਚਲੇ ਗਏ ਸੀ, ਹੁਣ ਉਹ ਚੁੱਪ ਕਰ ਗਏ। ਵੈਂਸ ਕਹਿੰਦਾ ਸੀ, JD ਵੈਂਸ ਵਾਈਸ ਪ੍ਰੈਜ਼ੀਡੈਂਟ ਜਸਟ ਅ ਫਿਊ ਡੇਜ਼ ਅਗੋ ਕਿ ਇਰਾਨੀ ਲੀਡਰਸ਼ਿਪ ਚੇਂਜ ਹੋ ਗਈ, ਬਹੁਤ ਰੀਜ਼ਨੇਬਲ ਬੰਦੇ ਆ, ਬਹੁਤ ਇਮਾਨਦਾਰੀ ਨਾਲ ਨੈਗੋਸ਼ੀਏਸ਼ਨ ਕਰਨ ਤਿਆਰ ਆ, ਅਸੀਂ ਵੀ ਕਰਨ ਤਿਆਰ ਹਾਂ। ਤਾਂ ਉੱਧਰੋਂ ਟਰੰਪ ਉਹਦਾ ਬਾਸ ਕਰੀ ਜਾਂਦੇ ਇਹ ਤਾਂ ਜੀ ਮੈਲੇ ਬੰਦੇ, ਗੰਦੇ ਬੰਦੇ, ਇਹਨੂੰ ਤਾਂ ਅਸੀਂ ਇਤਵਾਰ ਵੀ ਨਹੀਂ ਕਰ ਸਕਦੇ। ਜਿਹੜਾ ਪਾਕਿਸਤਾਨੀ ਇਸਲਾਮਾਬਾਦ ਕੋਰਟ ਤੇ ਇਹ ਤੇ ਉਹ ਵੀ ਸਿਸਟਮ ਖਤਮ। Well, right now ਉਹ ਵੀ ਦੇਖੋ ਜਿੱਦਾਂ it's like a book on the shelf that nobody's reading। What do you think now ਜਿਹੜੇ ਇਨਵਿਜ਼ੀਬਲ ਹੈਂਡਸ ਨੇ ਜਿਹਨਾਂ ਨੂੰ ਤੁਸੀਂ ਕਹਿੰਦੇ ਹੋ, ਜਿਹਦੇ ਵਿੱਚ ਤੁਸੀਂ ਸਮਝਦੇ ਹੋ ਕਿ ਰੂਸ ਤੇ ਇਜ਼ਰਾਈਲ ਵੀ ਜਦੋਂ ਦੇਖੋ ਦੋ ਗੈਂਗ ਇਕੱਠੇ ਹੋ ਗਏ ਤਾਂ ਕਸੂਨ ਹੋਈ ਜਾਂਦੇ, ਪਰ ਇੱਕ ਬੰਦਾ ਸਾਈਡ ਤੇ ਬੈਠਾ ਉਹਨੂੰ ਕੋਈ ਮਾਰਦਾ ਹੀ ਨਹੀਂ, ਨਾ ਉਹ ਮਾਰਦਾ ਕਿਸੇ ਨੂੰ। that means there's some influence going on। ਸਾਡੇ ਲੀਗਲ ਨਰਿੰਦਰ ਕੰਗ ਜੀ ਸਟੂਡੀਓਜ਼ ਵਿੱਚ ਸ਼ਾਮਲ ਹੋ ਚੁੱਕੇ ਹਨ ਸਾਡੇ ਨਾਲ। ਅਤੇ ਅਮਰੀਕਾ ਦੇ ਬਾਰੇ ਜਿਹੜਾ ਸੀਜ਼ਫਾਇਰ ਹੋਇਆ ਹੈ ਉਹ ਕਿਵੇਂ ਟੁੱਟਿਆ ਅਤੇ ਹੁਣ ਕੀ ਹੋ ਰਿਹਾ ਹੈ। ਇਨਵਿਜ਼ੀਬਲ ਹੈਂਡਸ ਕੀ ਨੇ, ਇਜ਼ਰਾਈਲ ਦੀ ਕੀ ਪੋਜੀਸ਼ਨ ਹੈ, ਕਈ ਗੱਲਾਂ ਬਾਤਾਂ ਅੱਜ ਉਹਨਾਂ ਨਾਲ ਹੋਣਗੀਆਂ। ਕੰਗ ਸਾਹਿਬ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੈਂਕ ਯੂ। ਗੁੱਡ ਮਾਰਨਿੰਗ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ ਟੂ ਐਵਰੀਬਾਡੀ। ਪਹਿਲਾਂ ਤੁਹਾਨੂੰ ਮੁਬਾਰਕ ਹੋਏ, ਤੁਹਾਡਾ ਇੱਕ ਸਾਥੀ, ਤੁਹਾਡਾ ਇੰਪਲੋਈ ਕਹਿੰਦੇ ਜੱਜ ਬਣ ਗਿਆ। Yes, actually thank you very much। ਮੇਰੇ ਇੱਕ ਕੋਲੀਗ ਹੈਗਾ ਜਸਦੀਪ ਸਿੰਘ ਮੱਟੂ, ਉਹ ਜੁਡੀਸ਼ੀਅਲ ਜਸਟਿਸ ਅਪੋਇੰਟ ਹੋਏ ਸੀ, ਚੀਫ ਜਸਟਿਸ ਇੱਥੇ ਪ੍ਰੋਵਿੰਸ਼ੀਅਲ ਕੋਰਟ ਨੇ ਜੂਨ 29 ਨੂੰ ਕੀਤਾ ਸੀ। ਉਹਦੀ ਸਵੈਰਿੰਗ ਇਨ ਸੈਰੇਮੋਨੀ ਹੋਊਗੀ on July 16। ਜਸਦੀਪ ਸਿੰਘ and I have been working together for 18 years and most people in the community know him। Guru Nanak ਆਪਣੇ soccer club ਦੇ ਵਿੱਚ ਕਾਫੀ active ਸੀ in the community, so he's a family man, he's a great guy। I think it's a proud moment for our community। Provincial judge ਨਿਯੁਕਤ ਹੋ ਗਿਆ। Yeah, on the provincial side, ਹਾਂਜੀ, judicial justice। ਕੰਗ ਸਾਹਿਬ ਹੁਣ ਤੁਹਾਡੇ ਨਾਲ ਕੰਮ ਕਰਦੇ ਰਹੇ, ਤੁਹਾਡਾ ਤਾਂ ਮੁਲਾਜ਼ਮ ਰਿਹਾ, ਜੇ ਤੁਸੀਂ ਫਰਜ਼ ਕਰੋ ਵਕੀਲ ਦੇ ਤੌਰ 'ਤੇ ਉਹਨਾਂ ਦੇ ਸਾਹਮਣੇ ਪੇਸ਼ ਹੋਵੋ, ਫਿਰ ਹਿਊਮਨ ਤਾਂ ਜਿਹੜੇ ਹਿਊਮਨ ਆ ਕੁਦਰਤੀ ਤੁਹਾਡੇ ਲਈ ਉਹਨਾਂ ਦੀ ਹਮਦਰਦੀ ਹੋਏਗੀ ਜਾਂ ਤੁਹਾਡੇ ਕੇਸ ਲਈ ਕਿ ਨਹੀਂ। well ਦੇਖੋ ਮੈਂ ਤਾਂ ਮੇਰੀ ਆਪਣੀ ਪਾਲਿਸੀ ਹੁੰਦੀ ਕਿ ਘੱਟੋ ਘੱਟ ਸਾਲ ਭਰ ਤਾਂ ਕਿਸੇ ਦੇ ਸਾਹਮਣੇ ਪੇਸ਼ ਵੀ ਨਹੀਂ ਹੋਣਾ। ਨਾਟ ਬਿਕਾਜ਼ ਆਫ ਕੋਈ ਵਕਾਲਤ ਦੀ ਮਸਲਾ ਹੈ ਜਾਂ ਤੁਹਾਡੇ ਕੋਈ ਪ੍ਰੋਫੈਸ਼ਨ, ਹਾਂ ਸਾਲ ਭਰ ਦਾ ਜਿੱਦਾਂ ਸਟੈਂਡਰਡ ਰੂਲ ਹੁੰਦਾ। ਪਰ ਦੂਜੀ ਗੱਲ ਇਹ ਹੈ ਕਿ ਤੁਹਾਡਾ ਕੋਈ ਕਲਾਇੰਟ ਨਾ ਹੋਵੇ ਜਿਹੜਾ ਮਿਊਚੁਅਲ ਕਲਾਇੰਟਸ ਪਹਿਲਾਂ ਸੀ ਜਿੱਥੇ ਉਹ ਬਾਈ ਚਾਂਸ ਉੱਥੇ ਸ਼ਾਮਲ ਹੁੰਦੇ। ਉਹਨਾਂ ਦੀ ਚੈੱਕਸ ਐਂਡ ਬੈਲੈਂਸਿਸ ਹੁੰਦੇ ਹੀ ਆ। ਵੀ ਜਦੋਂ ਮੈਂ ਆਪ ਬਣਿਆ ਸੀ ਬੈਕ ਇਨ 2002, ਕਈ ਮੇਰੇ ਨਾਲ ਕੰਮ ਕਰਦੇ ਸੀ, ਉਹ ਘੱਟੋ ਘੱਟ ਸਾਲ ਪਰ ਉਹ ਮੇਰੇ ਸਾਹਮਣੇ ਵੀ ਨਹੀਂ ਪੇਸ਼ ਹੁੰਦੇ ਸੀ। ਅੱਛਾ Yeah, that's how it works। That's good। Yeah, that's right। ਅੱਛਾ, ਅਮਰੀਕਾ ਨੇ ਜਿਹੜੀ ਉਹ ਜੰਗਬੰਦੀ ਕੀਤੀ ਸੀ ਉਹ ਤੋੜ ਦਿੱਤੀ ਆ। ਉਹ ਕਹਿੰਦੇ ਕੁਵੈਤ ਤੇ ਬਹਿਰੀਨ ਦੇ ਉੱਤੇ ਸਾਡੇ ਅੱਡਿਆਂ ਤੇ ਹਮਲੇ ਕੀਤੇ ਆ। ਹੁਣ ਫਿਰ ਇਜ਼ਰਾਈਲ ਦੀ ਕੀ ਪੋਜੀਸ਼ਨ ਆ? ਹਮਲੇ ਜਿਹੜੇ ਕੀਤੇ ਆ ਇਕੱਲੇ ਹੀ ਜਾਂਦੇ ਆ ਹੁਣੇ। Yes, ਦੇਖੋ Israel is really quiet on this। ਦੇਖੋ 3 ਹਫ਼ਤੇ ਪਹਿਲਾਂ ਅਸੀਂ ਗੱਲਾਂ ਬਾਤਾਂ ਕਰਦੇ ਸੀ about the memorandum of understanding। ਮੈਂ ਇੱਥੇ ਬੈਠਾ ਸੀ and 3 weeks ago ਮੈਨੂੰ ਲੱਗਦਾ ਸੀ ਕਿ ਗੱਲ ਨਹੀਂ ਬਣਨੀ because ਜਿਹੜਾ ਜਦ ਹੈਗੀ problem which is the Palestinian issue, regional instability, ਉਹਦਾ ਬਾਰੇ ਕੋਈ ਬਾਲਾ ਜ਼ਿਕਰ ਨਹੀਂ ਕਰਦੇ ਸੀ। throwaway line ਸੀ at the end of the memorandum of understanding। ਸੋ ਦੇਖੋ ਸਪਾਰਕਸ ਦਾ ਐਡਮਿਸ਼ਨ ਉੱਥੇ ਫੈਲੀ ਜਾਂਦੇ, ਹੀਟ ਇਜ਼ ਔਨ ਰਾਈਟ ਦੇਅਰ, ਕਿਤੇ ਨਾ ਕਿਤੇ ਅੱਗ ਲੱਗਣੀ ਆ। ਵੈਨਸਡੇ ਇਹਨਾਂ ਦਾ ਦੁਆਰਾ ਹੋਣਾ ਸੀ, ਆਪਣਾ ਗੱਲਾਂ ਬਾਤਾਂ ਸ਼ੁਰੂ ਹੋਣੀਆਂ ਸੀ ਕਿ ਓਕੇ ਲੈਟਸ ਸਟਾਰਟ ਟਾਕਿੰਗ। 60 ਦਿਨ ਹੈਗੇ ਸਾਡੇ ਮੈਮੋਰੈਂਡਮ ਆਫ ਅੰਡਰਸਟੈਂਡਿੰਗ, 3 ਹਫ਼ਤੇ ਲੰਘ ਗਏ, ਵਾਟ ਆਰ ਵੀ ਡੂਇੰਗ ਅਬਾਊਟ ਇਟ। ਤਾਂ ਕਰਦੇ ਤਾਂ ਕੁਛ ਵੀ ਨਹੀਂ ਸੀ। ਸੋ ਇੱਕ ਪਾਸੇ ਟਰੰਪ ਕਹਿੰਦੇ ਕਿ ਮੇਰੇ ਨੈਗੋਸ਼ੀਏਟਰ ਬਹੁਤ ਵਧੀਆ, ਬਹੁਤ ਇਮਾਨਦਾਰ ਆ, ਪਰ ਦੂਜੇ ਪਾਸੇ ਉਹਨੂੰ ਬੇਇੱਜ਼ਤੀ ਕਰੀ ਜਾਂਦੇ ਇਰਾਨੀਅਨਸ ਨੂੰ, ਕਹਿੰਦੇ ਮੈਲੇ ਆ, ਗੰਦੇ ਆ, ਇਸ ਕੰਮ ਆ, ਵਿਚ ਇਜ਼ ਆਬਵੀਅਸਲੀ ਕਾਊਂਟਰ ਪ੍ਰੋਡਕਟਿਵ। ਬਾਕੀ ਜਿਹੜੇ ਇਰਾਨੀਅਨ ਪੋਜੀਸ਼ਨ ਇਹ ਆ, ਉਹਨੇ ਕਹਿਤਾ ਸੀ already Gulf Cooperating Council ਜਿਹੜੇ ਆ, ਜਿਹੜੇ also Bahrain and Kuwait, even Qatar today there was a small attack there। ਉਹਨੇ ਦੱਸਦਾ ਸੀ ਕਿ ਦੇਖੋ ਅਸੀਂ ਤੁਸੀਂ ਤਾਂ ਸਾਡੇ ਮੁਸਲਿਮ ਭਾਈ, ਅਸੀਂ ਤੁਹਾਡੇ ਨਾਲ ਤਾਂ ਬਾਲਾ ਹੈ ਨਹੀਂ, ਪਰ ਤੁਹਾਡੇ ਜਿਹੜੇ ਅਮਰੀਕਨ ਬੇਸਿਸ ਆ ਉਹ ਅਸੀਂ ਜ਼ਰੂਰ ਉੱਥੇ
ਅਟੈਕ ਕਰਦੇ ਅਮਰੀਕਨ ਅੱਡਿਆਂ 'ਤੇ ਹਾਂ ਤਾਂ ਉਹ ਅਮਰੀਕਨ ਬੇਸਿਸ ਤਕਰੀਬਨ ਖਾਲੀ ਹੈ ਸੋ ਖਾਲੀ ਥਾਵਾਂ 'ਤੇ ਸ਼ੈਲ ਸਿੱਟੀ ਜਾਂਦੇ ਖਾਲੀ ਥਾਵਾਂ 'ਤੇ ਉੱਥੇ ਮਿਸਲ ਸਿੱਟੀ ਜਾਂਦੇ ਆ ਉੱਥੇ there's no soldiers there ਹਜ਼ਾਰਾਂ ਦੇ ਹਿਸਾਬ ਨਾਲ ਉਹ ਵੇਕੇਟ ਕਰਕੇ 에ਅਰਕ੍ਰਾਫਟ ਕੈਰੀਅਰ ਨੂੰ ਜਾਂ ਹੋਰ ਕਿਤੇ ਬੇਸਿਸ ਨੂੰ ਲੈ ਗਏ ਸੀ ਤੇ ਜਿਹੜੇ ਅਟੈਕਸ ਹੁੰਦੇ ਅਮਰੀਕਾ ਵੱਲੋਂ ਲਾਂਚ ਹੁੰਦੇ 에ਅਰਕ੍ਰਾਫਟ ਕੈਰੀਅਰਸ ਐਂਡ ਅਦਰਸ ਸੋ they're distant. So ਇਹ ਜਿਹੜਾ ਮਸਲਾ ਹੈ is just posturing. ਬਾਕੀ I think Trump is taking a little personal grievance. 250th birthday ਸੀ America ਦਾ July 4th. ਜੀ right? Just last week. And ਉਹਦੇ ਵਿੱਚ ਉਹ ਕਹਿੰਦਾ ਸੀ ਕਿ ਦੇਖੋ it's a big event ਮਾਰੋ ਨੇ ਧੂਮ ਧਾਮ ਨਾਲ ਕਰਨਾ ਸੀ big military display. ਉੱਧਰ ਇਰਾਨੀਜ਼ ਨੇ ਕਹਿਤਾ ਲਓ ਜੀ ਸਾਡਾ ਹੁਣ ਖਮੇਨੀ ਸਾਹਿਬ ਦਾ ਹੁਣ ਫਿਊਨਰਲ ਅਸੀਂ ਕਰਨਾ ਹਾਲਾਂਕਿ ਉਹਦੀ ਬੋਡੀ ਕਾਫੀ ਦੇਰ ਦੀ ਪਈ ਸੀ months. And ਉਹ ਕਹਿੰਦੇ ਸੀ ਅਸੀਂ ਕਰਕੇ ਇੱਥੇ ਤੇਹਰਾਨ ਦੇ ਵਿੱਚ ਫਿਰ ਮਸ਼ਾਰ ਲਿਜਾਣਾ ਸੀ ਐਂਡ ਔਨ ਦ ਵੇ ਹੁਣ ਹੈਰਾਨੀ ਦੀ ਗੱਲ ਹੈ ਕਿ ਅਮਰੀਕਨਸ ਨੇ ਉੱਥੇ ਪੁੱਲ ਢਾਤੇ ਜਿਹੜੇ ਉੱਥੇ ਰਸਤੇ ਦੇ ਵਿੱਚ ਆ ਸੋ ਜਿਹੜਾ ਫਿਊਨਰਲ ਪ੍ਰੋਸੈਸ਼ਨ ਤੁਰ ਕੇ ਜਾਣਾ ਸੀ ਜਾਂ ਜਿਹਨੂੰ ਲੈ ਕੇ ਜਾਣਾ ਸੀ ਖਮੇਨੀ ਦੀ ਲਾਸ਼ ਨੂੰ ਉਹ ਕਹਿੰਦੇ ਅਸੀਂ ਹੁਣ ਤੁਹਾਡਾ ਵੀ ਡਿਸਟਰਬ ਕਰਨਾ ਇਟਸ ਆਲਮੋਸਟ ਲਾਈਕ ਅ ਪੈਟੀ ਪਰਸਨਲ ਜਿੱਦਾਂ ਹੁੰਦੇ ਆ ਕਿ ਤੁਸੀਂ ਮੇਰਾ ਸੈਲੀਬ੍ਰੇਸ਼ਨ ਖਰਾਬ ਕੀਤਾ ਤੁਸੀਂ ਫਿਊਨਰਲ ਕਰਕੇ ਸੋ ਅਸੀਂ ਤੁਹਾਡਾ ਹੁਣ ਫਿਊਨਰਲ ਡਿਸਰਪਟ ਕਰਨਾ ਇਟਸ ਵੈਰੀ ਪਰਸਨਲ ਮੇਰੇ ਅੰਦਾਜ਼ੇ ਇਹ ਗੱਲਾਂ ਜਿਹੜੇ ਹੁਣ ਇਹ ਹੋ ਰਹੀਆਂ ਜੇ ਬੰਦਾ ਤੁਸੀਂ ਦੂਰੋਂ ਦੇਖੋ there's no reason for America to be bombing those bridges. Actually, ਕਹਿ ਸਕਦੇ ਕਿ it's a war crime, a crime against civilians. ਕਰਕੇ ਉਹਦਾ ਕੋਈ military ਮਸਲਾ ਤਾਂ ਹੈ ਨਹੀਂ it's a civilian road ਜਿੱਥੇ ਲੋਕ ਆਮ ਜਾਂਦੇ ਆ ਦੂਜੇ ਪਾਸੇ ਜਿਹੜੇ ਬੇਸਿਸ ਇੱਥੇ ਆ ਉਹ ਇਸ਼ਾਰਾ ਦੇਈ ਜਾਂਦੇ ਆ but this is a bigger picture ਜਿਹੜਾ ਹੁਣ Abraham Accords ਜਿਹੜੇ ਹੋਏ ਸੀ ਮੈਂ ਸਰੋਤਿਆਂ ਨੂੰ ਸਮਝਾ ਸਕਦਾ ਥੋੜ੍ਹੀ ਦੇਰ ਨੂੰ ਜਿਹੜੇ ਇੱਕ ਹੋਰ emerging like a group upon it, which is you could call the anti-Abraham Accords. And it's really based on two things, कि Israel the key power हो गए ਅੱਗੇ ਇਰਾਨ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼ ਕਰਦੇ ਸੀ ਪੋਲੀਟੀਕਲੀ ਤੁਸੀਂ ਜਦੋਂ ਰੀਜਨਲ ਦੇਖੋ ਹੁਣ ਇਜ਼ਰਾਈਲ ਹੌਲੀ ਹੌਲੀ ਆਈਸੋਲੇਟ ਹੋ ਰਿਹਾ ਤਾਂ ਨਾ ਇਰਾਨ ਬਰਦਾਸ਼ਤ ਕਰ ਸਕਦੇ ਸੀ ਤਾਂ ਨਾ ਇਜ਼ਰਾਈਲ ਬਰਦਾਸ਼ਤ ਕਰ ਸਕਦੇ ਤਾਂ ਉਹਦਾ ਕੀ ਸੋਲੂਸ਼ਨ ਹੈ ਉਹਦੇ ਬਾਰੇ ਮੈਂ ਜ਼ਰੂਰ ਗੱਲਬਾਤ ਕਰਨਾ ਚਾਹੁੰਦਾ ਬਿਕਾਜ਼ ਆਈ ਥਿੰਕ ਦਿਸ ਇਜ਼ ਐਨ ਓਪਰਚੁਨਿਟੀ ਐਵਰੀ ਕ੍ਰਾਈਸਿਸ ਬ੍ਰਿੰਗਸ ਐਨ ਓਪਰਚੁਨਿਟੀ ਇਨ ਦ ਵਰਲਡ ਇਹ ਜਿਹੜਾ ਕ੍ਰਾਈਸਿਸ ਆ ਲੰਮਾ ਹੋਈ ਜਾਂਦਾ ਇਰਾਨ ਨੇ ਦਿਖਾ ਦਿੱਤਾ ਕਿ ਅਸੀਂ ਡਿਫੀਟ ਨਹੀਂ ਹੋਣਾ ਆਮ ਲੋਕਾਂ ਨੂੰ ਪਤਾ ਕਿ ਇਜ਼ਰਾਈਲ ਨੇ ਵੀ ਨਹੀਂ ਡਿਫੀਟ ਹੋਣਾ ਸੋ ਇਲਾਜ ਕੀ ਆ ਪ੍ਰੋਬਲਮ ਦਾ ਪਹਿਲਾਂ ਪਤਾ ਹੋਣਾ ਚਾਹੀਦਾ ਤਾਂ ਇਲਾਜ ਦਾ ਤਾਂ ਹੀ ਪਤਾ ਲੱਗੂ ਜ਼ਰੂਰ ਬਾਕੀ ਇੱਕ ਹੋਰ ਗੱਲ ਜਿਹੜੀ ਇਨਵਿਜ਼ੀਬਲ ਹੈਂਡਸ ਹੈ ਜਸਟ ਬਾਈ ਕੋਇਨਸੀਡੈਂਸ ਦੇਖੋ ਨੇਟੋ ਮੀਟਿੰਗ ਹੋਈ ਹੈ ਐਂਡ ਉੱਥੇ ਪੈਟਰੀਅਟ ਮਿਸਲਸ ਦੇ ਲਾਇਸੈਂਸ ਦੇ ਦਿੱਤੇ ਟਰੰਪ ਨੇ ਉੱਥੇ ਯੂਕਰੇਨ ਨੂੰ ਐਟ ਦ ਸੇਮ ਟਾਈਮ ਰਸ਼ੀਆ ਨੇ ਕਿਹਾ ਤਾਂ ਆਲ ਰਾਈਟ ਤੁਸੀਂ ਯੂਕਰੇਨ ਵਾਲੇ ਸਾਡੇ ਫਿਊਲ ਡਿਪੋ ਦੇ ਤੁਸੀਂ ਟਰਾਈ ਕਰਦੇ ਆਪਣੇ ਡਰੋਨਸ ਵਗੈਰਾ ਸਿੱਟਣ ਨੂੰ ਅਸੀਂ ਜਿਹੜਾ ਡੀਜ਼ਲ ਐਕਸਪੋਰਟ ਸਾਰਾ ਬੰਦ ਕਰ ਦੇਣਾ ਅਰਾਊਂਡ ਦ ਵਰਲਡ ਸੋ ਆਲਰੇਡੀ ਕਹਿੰਦੇ ਕਿ 11-12% just in the last 24 hours ਜਿਹੜੇ ਡੀਜ਼ਲ ਫਿਊਚਰਸ ਵੱਧ ਗਏ which means diesel costs are going to go up which means trucking costs are going to go up which means ਜਿਹੜਾ food costs are going to go up which means inflation is going to go up ਸਾਰੀ ਗੱਲਾਂ ਫਿਰ ਨਾਲ ਕਨੈਕਟਡ ਹੈਗੇ ਸੋ economic pressure ਪਾ ਰਹੇ ਆ ਐਂਡ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜਾ ਹੁਣ ਡੀਜ਼ਲ ਦਾ ਜਿਹੜਾ ਉਹ ਕਹਿੰਦੇ ਅਸੀਂ ਬੰਦ ਕਰਨਾ ਫਿਰ ਅਮਰੀਕਾ ਨੇ ਕਹਿਤਾ ਓਕੇ ਜਿਹੜਾ ਇਰਾਨ ਦੇ ਜਿਹੜੇ ਸੈਂਕਸ਼ਨਸ ਅਸੀਂ ਲਾਤੇ ਸੀ ਉਹ ਅਸੀਂ ਮੁੜ ਕੇ ਲਾ ਰਹੇ ਹਾਂ ਸੋ ਦ ਬਿਗ ਗੇਮ ਬਿਹਾਈਂਡ ਦ ਸੀਨ ਬਿਕਾਜ਼ ਰਸ਼ੀਆ ਨੂੰ ਵੀ ਖਿਜਿਆ ਕਿ ਤੁਸੀਂ ਯੂਕਰੇਨ ਨੂੰ ਹਜੇ ਵੀ ਸਪੋਰਟ ਕਰੀ ਜਾਂਦੇ ਤਾਂ ਤੁਸੀਂ ਸਾਨੂੰ ਛੱਡਦੇ ਨਹੀਂ ਉਸ ਏਰੀਆ ਦੇ ਵਿੱਚੋਂ ਐਂਡ ਰਸ਼ੀਆ ਐਂਡ ਇਰਾਨ ਆਰ ਨੇਬਰਸ ਸੋ ਇਹਦੇ ਵਿੱਚ ਉਹਨਾਂ ਦੇ ਵੀ ਇੰਟਰਸਟ ਹੈਗੇ ਆ ਐਂਡ ਦੋਜ਼ ਆਰ ਆਲ ਪਲੇਇੰਗ ਆਊਟ ਬਿਹਾਈਂਡ ਦ ਸੀਨਸ ਇਜ਼ਰਾਈਲ ਇਹਨਾਂ ਐਕਟਿਵਲੀ ਇਹਨਾਂ ਦੇ ਨਾਲ ਸੀ ਬੰਬ ਸਿੱਟਣ ਦੇ ਵਿੱਚ ਜੰਗ ਕਰਨ ਦੇ ਵਿੱਚ ਫਿਰ ਉਹ ਲਬਨਾਨ ਚਲੇ ਗਏ ਸੀ ਹੁਣ ਉਹ ਚੁੱਪ ਕਰ ਗਏ ਬਟ ਇਹ ਜਿਹੜਾ ਚੁੱਪ ਹੁੰਦਾ 2-3 ਦਿਨ 4 ਦਿਨ ਦਾ ਮਸਲਾ ਹੁੰਦਾ ਜਿੱਦਾਂ ਇੱਕ kind ਸਾਹ ਲੈ ਲਿਆ ਉਹਨਾਂ ਨੇ ਥੋੜ੍ਹਾ ਜਿਹਾ ਪਰ ਰਾਈਟ ਨਾਓ ਅਮਰੀਕਾ ਵਾਲੇ ਆਪਣਾ ਗੁੱਸਾ ਆਪਣਾ ਕੱਢ ਰਹੇ ਆ ਐਂਡ ਉਹਦੇ ਇਰਾਨੀਅਨਸ ਆਪਣਾ ਕੱਢ ਰਹੇ ਪੋਸਟਰਿੰਗ ਹੋ ਰਹੀ ਕਿ ਫਰਾਈਡੇ ਨੂੰ ਜਦ ਕੱਲ੍ਹ ਨੂੰ ਉਹਨਾਂ ਨੇ ਨੈਗੋਸ਼ੀਏਸ਼ਨ ਸ਼ੁਰੂ ਕਰਨਾ ਸੀ and also it's quite interesting ਕਿ ਦੋਨੋਂ ਜਿਹੜੇ political structures ਹੈ ਇਰਾਨ ਦੇ ਐਂਡ ਅਮਰੀਕਾ ਦੇ ਮੈਨੂੰ ਲੱਗਦਾ ਫੁੱਟ ਆ ਵੈਂਸ ਕਹਿੰਦਾ ਸੀ JD ਵੈਂਸ ਵਾਈਸ ਪ੍ਰੈਜ਼ੀਡੈਂਟ ਜਸਟ ਅ ਫਿਊ ਡੇਜ਼ ਅਗੋ ਇਰਾਨੀਅਨ ਲੀਡਰਸ਼ਿਪ ਚੇਂਜ ਹੋ ਗਈ ਬਹੁਤ ਰੀਜ਼ਨੇਬਲ ਬੰਦੇ ਆ ਬਹੁਤ ਇਮਾਨਦਾਰੀ ਨਾਲ ਨੈਗੋਸ਼ੀਏਸ਼ਨ ਕਰਨ ਤਿਆਰ ਆ ਅਸੀਂ ਵੀ ਕਰਨ ਤਿਆਰ ਹਾਂ ਤਾਂ ਉੱਧਰੋਂ ਟਰੰਪ ਉਹਦਾ ਬਾਸ ਕਰੀ ਜਾਂਦੇ ਇਹ ਤਾਂ ਜੀ ਮੈਲੇ ਬੰਦੇ ਗੰਦੇ ਬੰਦੇ ਇਹਨੂੰ ਤਾਂ ਅਸੀਂ ਇਤਵਾਰ ਵੀ ਨਹੀਂ ਕਰ ਸਕਦੇ ਸੋ ਇਟਸ ਟੂ ਵੈਰੀ ਡਿਫਰੈਂਟ ਸਿਗਨਲਸ ਉੱਧਰ ਇਰਾਨ ਦੇ ਜਿਹੜੇ ਪ੍ਰੈਗਮੈਟਿਸਟ ਕਹਿੰਦੇ ਦੇਖੋ ਅਸੀਂ ਇੱਕ ਰੀਜਨਲ ਸ਼ਾਂਤ ਲੈ ਆਈਏ ਅਤੇ ਅਸੀਂ ਆਪਣੀ ਐਕਨੋਮਿਕ ਪੋਜੀਸ਼ਨ ਇਨਕਰੀਜ਼ ਕਰੀਏ ਦੂਜੇ ਜਿਹੜੇ ਹਾਰਡ ਲਾਈਨਰਸ ਕਹਿੰਦੇ ਦੇਖੋ ਇਹ ਸਾਡੀ ਕੌਮੀ ਬੇਇੱਜ਼ਤੀ ਕਰੀ ਜਾਂਦੇ ਆ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰ ਸਕਦੇ ਤਾਂ ਅਸੀਂ ਨਾਲ ਦੀ ਨਾਲ ਭਾਵੇਂ ਸਾਡੇ ਨੁਕਸਾਨ ਹੋਈ ਜਾਵੇ ਅਸੀਂ ਇਹਨਾਂ ਦਾ ਜ਼ਰੂਰ ਕਰਨਾ ਸੋ ਦੇਰ ਇਜ਼ ਦਿਸ ਪਲੇਇੰਗ ਆਊਟ ਜਿਹੜਾ ਪਾਕਿਸਤਾਨੀ ਇਸਲਾਮਾਬਾਦ ਕੋਰਟ ਤੇ ਇਹ ਤੇ ਉਹ ਵੀ ਸਿਸਟਮ ਖਤਮ ਵੈਲ ਰਾਈਟ ਨਾਓ ਉਹ ਵੀ ਦੇਖੋ ਜਿੱਦਾਂ ਇਟਸ ਲਾਈਕ ਅ ਬੁੱਕ ਔਨ ਦ ਸ਼ੈਲਫ ਦੈਟ ਨੋਬਡੀ ਇਜ਼ ਰੀਡਿੰਗ ਰਾਈਟ ਉਹ ਹੁਣ ਕਿਤਾਬ ਉਹਨਾਂ ਨੇ ਕਹਿ ਤਾ ਕਿ ਅਸੀਂ ਲਿਖ ਲਈ ਪਰ ਕੋਈ ਪੜ੍ਹਦਾ ਤਾਂ ਹੈ ਨਹੀਂ ਉਹ ਚੀਜ਼ ਰਾਈਟ ਸੋ ਦੈਟਸ ਅਨਦਰ ਇਸ਼ੂ ਰਾਈਟ ਨਾਓ ਹਾਂਜੀ ਸੋ ਵਾਟ ਡੂ ਯੂ ਥਿੰਕ ਨਾਓ ਜਿਹੜੇ ਇਨਵਿਜ਼ੀਬਲ ਹੈਂਡਸ ਨੇ ਜਿਹਨਾਂ ਨੂੰ ਤੁਸੀਂ ਕਹਿੰਦੇ ਹੋ ਜਿਹਦੇ ਵਿੱਚ ਤੁਸੀਂ ਸਮਝਦੇ ਹੋ ਕਿ ਰੂਸ ਤੇ ਇਜ਼ਰਾਈਲ ਆ
Well, they also have interest. There's ਕੋਈ ਸ਼ੱਕ ਨਹੀਂ strategic and only national interest ਤਾਂ ਹੈਗੇ ਆ ਪਰ ਮੈਂ ਸਰੋਤਿਆਂ ਨੂੰ ਗੱਲ ਕਰਨਾ ਚਾਹੁੰਦਾ ਸੀ ਕਿ what's really going on ਜਦੋਂ ਟਰੰਪ ਪਹਿਲੇ ਟਰਮ 'ਚ ਆਇਆ ਸੀ ਜਿਹੜੇ ਏਬਰਾਹਮ ਅਕੋਰਡਸ ਉਹਨੇ ਕੀਤਾ ਸੀ ਏਬਰਾਹਮ ਅਕੋਰਡ ਸੀ ਕਿ ਅਸੀਂ ਸ਼ਾਂਤ ਕਰੀਏ US ਨੇ ਇੱਕ ਕਿਸਮ ਦੇ ਬ੍ਰੋਕਰ ਬਣ ਗਏ ਸੀ ਕਹਿੰਦੇ ਕਿ ਦੇਖੋ ਤੁਸੀਂ ਨੋਰਮਲਾਈਜ਼ ਕਰੋ ਰਿਲੇਸ਼ਨ ਇਜ਼ਰਾਈਲ ਦੇ ਤਾਂ ਹੋਰ ਮੁਲਕਾਂ ਦੇ ਉਹ ਪ੍ਰੈਸ਼ਰ ਪਾ ਕੇ ਥੋੜ੍ਹੇ ਇਜ਼ਰਾਈਲ ਦੇ ਦੁਬਈ ਯੂਨਾਈਟਿਡ ਅਰਬ ਐਮਿਰੇਟਸ ਦਾ ਕਰਤਾ ਫਿਰ ਬਾਰੇਨ ਦਾ ਕਰਤਾ ਬਾਰੇਨ ਇੱਕ ਕਿਸਮ ਦਾ ਆਰਟੀਫਿਸ਼ਲ ਕੰਟਰੀ ਆ ਉੱਥੇ ਇੱਕ ਸੂਨੀ ਰਾਜਾ ਆ ਅਤੇ ਸ਼ੀਆ ਲੋਕ ਆ ਜਿੱਥੇ ਜ਼ਿਆਦਾ ਹਮਲੇ ਇਰਾਨ ਕਰਦੇ ਆ ਉਹ ਚਾਹੁੰਦੇ ਆ ਕਿ ਲੋਕ ਉੱਥੇ ਉੱਠਣ these days ਤਾਂ ਲੇਟਰ ਫਿਰ ਮੋਰਾਕੋ ਨੇ ਵੀ ਕਰਤਾ ਸੀ ਐਂਡ ਈਵਨ ਸੁਡਾਨ ਨੇ ਕਰਤਾ ਸੀ although ਉਹਨਾਂ ਦੀ ਪਾਰਲੀਮੈਂਟ ਟੁੱਟੀ ਪਈ ਉਹ ਰੈਟੀਫਾਈ ਨਹੀਂ ਹੋਇਆ ਸੀ ਤਾਂ ਈਵਨ 2025 ਕਾਜ਼ਖਸਤਾਨ which was a little bit more corrupt oriented kind of ਸਰਕਾਰ ਟਰੰਪ ਦੇ ਪਿੱਟੂ ਜਿਹਾ ਲਾ ਲਓ ਪਰ ਇਹ ਜਿਹੜੀ ਜੰਗ ਜਿਹੜੀ ਹੋਈ ਆ ਇਹਨਾਂ ਨੇ ਸਟ੍ਰੈਟਜੀ ਕੀਤੀ ਸੀ ਕਿ ਸ਼ਾਇਦ ਜਿਹੜੇ ਅਰਬ ਸਟੇਟਸ ਆ ਇਹ ਅਮਰੀਕਾ ਦੇ ਐਂਡ ਇਜ਼ਰਾਈਲ ਦੇ ਨੇੜੇ ਹੋ ਜੂਗੇ ਕਰਕੇ ਇਰਾਨ ਹਮਲਾ ਕਰ ਰਹੇ ਆ ਪਰ ਇਰਾਨ ਨੇ ਬਹੁਤ ਵਧੀਆ ਸਟ੍ਰੈਟਜੀ ਵਰਤੀ ਇੱਥੇ ਉਹਨੇ ਮੁੜ ਕੇ ਸੁਨੇਹਾ ਭੇਜੇ ਇਹਨਾਂ ਨੂੰ ਕਿ ਵੀ ਆਰ ਨਾਟ ਅਟੈਕਿੰਗ ਯੂ ਵੀ ਆਰ ਅਟੈਕਿੰਗ ਅਮਰੀਕਨ ਬੇਸਿਸ ਅਸੀਂ ਤੁਹਾਡੇ ਜਿਹੜੇ ਅਮਰੀਕਨ ਫੌਜੀ ਬੈਠੇ ਆ ਉਹਨਾਂ ਦੀ ਬੇਸ ਆ ਉਹਨਾਂ ਦੇ ਉੱਥੇ ਜ਼ਰੂਰ ਹਮਲਾ ਕਰਦੇ ਕਰਕੇ ਉਹ ਸਾਨੂੰ ਕਰਦੇ ਪਰ ਅਸੀਂ ਤੁਹਾਡੇ ਨਾਲ ਕੁਛ ਨਹੀਂ ਕਰਦੇ ਤੁਸੀਂ ਸਾਡੇ ਅਸੀਂ ਭਾਈ ਆ ਇੱਕ ਸਾਫ ਵਿੱਚ ਹੀ ਸੋ ਅਰਬ ਦੇ ਜਿਹੜੇ ਪਰਸ਼ੀਅਨ ਲੋਕ ਆ ਉਸ ਮਿਡਲ ਈਸਟ ਦੇ ਵਿੱਚ ਲਾ ਲਓ ਦੇਰ ਬੋਥ ਮੁਸਲਿਮ ਆਫ ਕੋਰਸ ਸੁਨੀ ਐਂਡ ਸ਼ੀਆ ਪਰ ਉਹ ਜ਼ਿਆਦਾ ਹੁਣ ਕਾਮਨੈਲਿਟੀਜ਼ ਦੇਖਣ ਲੱਗ ਪਏ ਸਾਹਮਣੇ ਫਰਕ ਤੋਂ ਸੋ ਇੱਕ ਕਿਸਮ ਦਾ ਐਂਟੀ ਏਬਰਾਹਮ ਅਕੋਰਡਸ ਹੁਣ ਉੱਠ ਰਹੇ ਆ ਸੋ ਵਾਟਸ ਰੀਅਲੀ ਇੰਪੋਰਟੈਂਟ ਜਦੋਂ ਤੁਸੀਂ ਹੁਣ ਦੇਖੋ ਜਿਹੜੇ ਅਟੈਕਸ ਆ they're not attacking Saudi Arabia. Iran ne koi hamla nahi kita Saudi Arabia te. No. Bilkul nahi. And oh kyun? Because Saudi Arabia right now ek spearhead ho rahe hai ek organization kasi non-aggression ek pact liya hai. Sada theek hai Pakistan the forces sada kol ithe betuge we have a nuclear umbrella even ek kisam da asi treaty kar li Pakistan asi onu economic support deoge Saudi karoge Pakistan nu Pakistan sadi troops vi utte bitate ਉਹਨੇ ne ja ke in Saudi Arabia ਫਿਰ ਉਹ ਕਿਸ ਨੇ ਇਰਾਨ ਨੇ ਆਪਣੇ ਪਾਕਿਸਤਾਨੀ ਜਿਹੜੇ ਬੋਰਡਰ ਨਾਲ ਲੱਗਦਾ ਉਹਨਾਂ ਨੇ ਉੱਤੇ ਤਾਂ ਨਹੀਂ ਹਮਲਾ ਕਰਨ ਲੱਗੇ ਸੋ ਦੈਟ ਵਾਜ਼ ਅ ਵੈਰੀ ਸਮਾਰਟ ਮੂਵ ਬਾਈ ਸਾਊਦੀ ਅਰੇਬੀਆ ਪਰ ਸਾਊਦੀ ਅਰੇਬੀਆ ਇਹ ਵੀ ਕਹਿੰਦੇ ਕਿ ਦੇਖੋ ਅਸੀਂ ਇੱਕ ਮਾਡਲ ਲਿਆਈਏ ਜਿੱਦਾਂ ਐਂਟੀ ਏਬਰਾਹਮ ਅਕੋਰਡ ਅਸੀਂ ਦੇਖ ਲਿਆ ਕਿ ਪਰਸ਼ੀਅਨ ਜਿਹੜੀ ਐਮਪਾਇਰ ਲਾ ਲਓ ਪੁਰਾਣੀ ਜੇ ਪਰਸ਼ੀਅਨ ਲੋਕ ਅਸੀਂ ਉਹਨਾਂ ਨੂੰ ਆਈਸੋਲੇਟ ਨਹੀਂ ਕਰ ਸਕਦੇ ਜਿੱਦਾਂ ਅਮਰੀਕਾ ਕਰਨਾ ਚਾਹੁੰਦੇ ਆ ਅਸੀਂ ਇੱਦਾਂ ਕਰੀਏ ਵੀ ਵਿਲ ਬ੍ਰਿੰਗ ਦੈਮ ਕਲੋਜ਼ਰ ਅਸੀਂ ਇਜ਼ਰਾਈਲ ਨੂੰ ਆਈਸੋਲੇਟ ਕਰੀਏ ਸੋ ਦੋ ਚੀਜ਼ਾਂ ਆ ਇਟਸ ਵੈਰੀ ਇੰਪੋਰਟੈਂਟ ਦੇਖੋ ਕੀ ਹੈ ਰਾਈਟ ਨਾਓ ਜਿਹੜਾ English ਵਿੱਚ ਕਹਿੰਦੇ principal source of instability in the Persian Gulf ਉਹ ਕਹਿ ਦਿੰਦੇ ਇਰਾਨ ਕਿ ਇਰਾਨ ਦੇ ਵਿੱਚ ਜਿੱਦਾਂ ਅੱਗੇ ਸੀ ਜਿਹੜੇ ਗਲਫ ਸਟੇਟ ਸੀ ਜਿਹੜੇ ਬ੍ਰਿਟਿਸ਼ ਪਹਿਲਾਂ ਤੋਂ ਬਾਅਦ 'ਚ ਅਮਰੀਕਨਸ ਨੇ ਇਨਫਲੂਐਂਸ ਸ਼ੁਰੂ ਕੀਤਾ since World War II ਉਹ ਜ਼ਿਆਦਾ ਇਰਾਨ ਕਹਿੰਦੇ ਸੀ ਅਸੀਂ ਇੱਦਾਂ ਨਹੀਂ ਕਰਨ ਦੇਣਾ ਸਾਡਾ ਆ ਸਟ੍ਰੇਟ ਸਾਡਾ ਆ ਵਾਟਰਵੇ ਤੁਸੀਂ ਇਹਨਾਂ ਨੂੰ ਵਰਤ ਨਹੀਂ ਸਕਦੇ ਪਰ ਇੱਕ ਰੀਜਨਲ ਔਰ ਸੈਂਟਰਲ ਸੋਰਸ ਆਫ ਇੰਸਟੇਬਿਲਿਟੀ ਹੈਗਾ ਮਿਡਲ ਈਸਟ ਉਹ ਕੀ ਆ the lack of a Palestinian state ਸੋ ਜਿਹੜਾ ਪੈਲਸਟੀਨੀਅਨ ਸਟੇਟ ਹੈ ਨਹੀਂ ਜਿੰਨਾ ਚਿਰ ਉਹ ਸਟੇਬਲ ਨਹੀਂ ਹੁੰਦੇ ਬਿਲਕੁਲ ਨਹੀਂ ਨਾ ਇਟਸ ਰੀਅਲੀ ਇੰਟਰਸਟਿੰਗ ਕਰਕੇ ਨੈਰੇਟਿਵ ਜਿਹੜੀ ਮੀਡੀਆ ਦੇ ਵਿੱਚ ਵੈਸਟਰਨ ਮੀਡੀਆ ਦੇ ਵਿੱਚ ਸੀ ਕਿ ਇਰਾਨ ਤਬਾਹ ਕਰਨਾ ਚਾਹੁੰਦੀ ਇਜ਼ਰਾਈਲ ਨੂੰ ਦੇ ਡੋਂਟ ਵਾਂਟ ਦ ਐਗਜ਼ਿਸਟੈਂਸ ਆਫ ਦ ਇਜ਼ਰਾਈਲੀ ਸਟੇਟ ਉਹ ਯਹੂਦੀਆਂ ਦੇ ਖਿਲਾਫ ਆ ਉਹ ਜ਼ਾਇਨਿਜ਼ਮ ਦੇ ਖਿਲਾਫ ਹੈ ਇਹ ਉਹ ਪਰ ਜਿਹੜੇ ਇਰਾਨ ਦੇ ਜਿਹੜੇ ਪ੍ਰਾਈਸ ਆਫ ਐਡਮਿਸ਼ਨ ਜਿਹੜੇ ਕਹਿੰਦੇ ਸੀ ਕਿ ਅਸੀਂ ਚਾਹੁੰਦੇ ਹਾਂ ਇਟਸ ਵੈਰੀ ਇੰਪੋਰਟੈਂਟ ਉਹ ਕਹਿੰਦੇ ਸੀ ਕਿ ਦੇਖੋ ਜੀ 1967 ਦੇ ਬੋਰਡਰ ਲਾਓ ਤੁਸੀਂ Palestinian state ਉਸ ਵੈਸਟ ਬੈਂਕ ਇਨ ਗਾਜ਼ਾ ਦੇ ਵਿੱਚ ਹੋ ਜਾਣ ਈਵਨ ਗੋਲਨ ਹਾਈਟਸ ਜਿਹੜੇ ਅੱਗੇ ਉਹ ਤਾਂ ਸੀਰੀਆ ਨੇ ਕਬਜ਼ਾ ਕਰ ਲਿਆ ਤਾਂ ਫਿਰ ਅਸੀਂ ਸਾਨੂੰ ਬਾਲਾ ਕੰਸਰਨ ਨਹੀਂ ਇਜ਼ਰਾਈਲ ਨਾਲ ਕਮ ਸੋ ਕਮਸ ਇਹ ਪੈਲਸਟੀਨੀਅਨ ਸਟੇਟ ਹੋਣਾ ਚਾਹੀਦਾ ਸੋ ਇਸ ਕ੍ਰਾਈਸਿਸ ਵਿੱਚ ਬਹੁਤ ਵੱਡੀ ਓਪਰਚੁਨਿਟੀ ਹੈ ਟਰੰਪ ਇੱਕ ਕਿਸਮ ਦਾ ਪਿਵਟ ਕਰ ਸਕਦਾ 180 ਡਿਗਰੀ ਕਹਿ ਸਕਦਾ ਕਿ ਜੰਗ ਬੰਦ ਅਸੀਂ ਇੱਦਾਂ ਕਰੀਏ ਅਸੀਂ ਦੋਨੋਂ ਨੂੰ ਲੈ ਆਉਂਦੇ ਹਾਂ ਇਜ਼ਰਾਈਲ ਤੁਸੀਂ ਪਿੱਛੇ ਨੂੰ ਹਟ ਜਾਓ ਆਲ ਦ ਵੇ ਬੈਕ ਟੂ 1967 ਅਤੇ ਦੂਜੇ ਪਾਸਿਓ ਜਿਹੜੇ ਤੁਸੀਂ ਹੈਗੇ ਆ ਇਰਾਨ ਤੁਸੀਂ ਇਹ ਜੰਗ ਸ਼ੁਰੂ ਬੰਦ ਕਰੋ ਬਟ ਦੇਰ ਇਜ਼ ਅ ਲੋਟ ਆਫ ਫੋਰਸਿਸ ਜਿਹੜੇ ਸਟੇਟਸ ਕੋ ਨੂੰ ਪਸੰਦ ਕਰਦੇ ਉਹ ਜੰਗ ਦੇ ਵਿੱਚੋਂ ਆਮਦਨ ਬਣਦੀ ਉਹਨਾਂ ਨੂੰ ਉਹਨਾਂ ਦੀ ਇਨਫਲੂਐਂਸ ਬਣਦੀ ਹੈ ਐਂਡ ਦੈਟਸ ਦ ਬਿਗ ਕੰਟੈਸਟ ਰਾਈਟ ਨਾਓ ਕਿ ਕੌਣ ਜਿੱਤੂ ਇਹਦੇ ਵਿੱਚੋਂ ਦ ਪੀਸ ਮੇਕਰਸ ਔਰ ਦ ਵਾਰ ਮੌਂਗਰਸ ਸੋ 24 ਘੰਟਿਆਂ ਦੇ ਵਿੱਚ ਕੋਈ ਐਕਟੀਵਿਟੀ ਅਖੀਰ 'ਚ ਦੱਸੋਗੇ ਸਾਨੂੰ In the next 24 hours? Next 24 hours, ਇਹਨਾਂ ਨੇ ਜਿੱਦਾਂ ਹਥਿਆਰ ਸਿੱਟੀ ਜਾਣੇ I think Saudi Arabia is going to be left alone ਇਹਦੇ ਵਿੱਚ ਇਹ ਮੈਨੂੰ ਦੀਦਾ which is the party ਜਦੋਂ ਦੇਖੋ ਦੋ ਗੈਂਗ ਇਕੱਠੇ ਹੋ ਗਏ ਤਾਂ ਕਸੂਨ ਹੋਈ ਜਾਂਦੇ ਪਰ ਇੱਕ ਬੰਦਾ ਸਾਈਡ 'ਤੇ ਬੈਠਾ ਉਹਨੂੰ ਕੋਈ ਮਾਰਦਾ ਹੀ ਨਹੀਂ ਨਾ ਉਹ ਮਾਰਦਾ ਕਿਸੇ ਨੂੰ that means there's some influence going on ਨੇ ਇਹਦਾ ਮਤਲਬ ਜਿਹੜਾ ਐਂਟੀ ਏਬਰਾਹਮਸ ਅਕੋਰਡ ਜਿਹੜਾ ਹੈ ਜੇ ਇਜ਼ਰਾਈਲ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਦੈਟਸ ਨਾਟ ਗੋਇੰਗ ਟੂ ਵਰਕ ਪਰ ਦੂਜੇ ਪਾਸਿਓਂ ਜਿਹੜਾ ਇਰਾਨ ਨੂੰ ਆਈਸੋਲੇਟ ਕੋਸ਼ਿਸ਼ ਕੀਤੀ ਇਹਨਾਂ ਨੇ 30-40 ਸਾਲ ਉਹ ਵੀ ਨਹੀਂ ਹੋਇਆ ਸੋ ਬੋਥ ਕੰਟਰੀਜ਼ ਹੈਵ ਟੂ ਬੀ ਕਾਈਂਡ ਆਫ ਰੈਕਗਨਾਈਜ਼ਡ ਰਿਸਪੈਕਟਡ ਐਂਡ ਆਲਸੋ ਪੈਲਸਟੀਨੀਅਨ ਸਟੇਟ ਜਿਹੜਾ ਉਹ ਜ਼ਰੂਰ ਉਹਦਾ ਫੋਕਸ ਹੋ ਜਾਵੇ ਇੱਕ ਵਾਰ ਸਾਰੇ ਜਿਹੜੇ ਹੁਣ ਲੜਦੇ ਆ ਦੈਟਸ ਦ ਸੋਲੂਸ਼ਨ ਮੇਰੇ ਅੰਦਾਜ਼ੇ 'ਚ
ਕੰਗ ਸਾਹਿਬ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। Okay, thank you. ਥੈਂਕ ਯੂ ਜੀ।